ਹੁਸ਼ਿਆਰਪੁਰ ਤੋਂ ਇੱਕ ਕਿਡਨੈਪਿੰਗ ਦਾ ਮਾਮਲਾ ਸਾਹਮਣੇ ਆਇਆ ਹੈ ਜਿਸ ਵਿੱਚ 2 ਕਰੋੜ ਦੀ ਮੰਗੀ ਗਈ ਸੀ ਫਿਰੌਤੀ ਪਰ ਪੁਲਿਸ ਨੇ ਮੁਸਤੈਦੀ ਤੋਂ ਕੰਮ ਲੈਂਦਿਆਂ ਹੋਇਆਂ 22 ਘੰਟਿਆਂ ਵਿੱਚ ਹੀ ਕੀਤਾ ਕੇਸ ਹੱਲ। ਮਾਮਲਾ ਇਸ ਤਰ੍ਹਾਂ ਹੈ ਕਿ ਬੀਤੇ ਦਿਨੀ ਮੰਡੀ ਵਿੱਚ ਹੋਏ ਆੜ੍ਹਤੀਏ ਦੇ ਬੇਟੇ ਦੀ ਕਿਡਨੈਪਿੰਗ ਨੂੰ ਪੁਲਿਸ ਵੱਲੋਂ 22 ਘੰਟੇ ਦੌਰਾਨ ਹੱਲ ਕਰਕੇ ਲੜਕੇ ਨੂੰ ਉਸਦੇ ਪਰਿਵਾਰ ਕੋਲ ਸਹੀ ਸਲਾਮਤ ਪਹੁੰਚਾ ਦਿੱਤਾ ਗਿਆ ਹੈ। ਜਾਣਕਾਰੀ ਦਿੰਦਿਆਂ ਅਮਨੀਤ ਕੌਡਲ IPS ਸੀਨੀਅਰ ਪੁਲਿਸ ਕਪਤਾਨ ਹੁਸ਼ਿਆਰਪੁਰ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਬੀਤੇ ਦਿਨੀ ਅਗਵਾ ਹੋਏ ਨੌਜਵਾਨ ਦੀ ਘਟਨਾ ਨੂੰ ਤੁਰੰਤ ਗੰਭੀਰਤਾ ਨਾਲ ਲੈਂਦੇ ਹੋਏ ਪੂਰੇ ਪੰਜਾਬ ਵਿੱਚ ਰੈੱਡ ਅਲਰਟ ਕਰ ਦਿੱਤਾ ਗਿਆ ਸੀ ਅਤੇ ਨਾਕਾਬੰਦੀ ਕਰ ਦਿੱਤੀ ਗਈ ਸੀ। ਪਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਕੇਸ ਵਿੱਚ ਲੜਿੰਦੇ ਦੋਸ਼ੀਆਂ ਵਿੱਚੋਂ ਇੱਕ ਦੋਸ਼ੀ ਵਰਿੰਦਰਪਾਲ ਸਿੰਘ ਉਰਫ ਵਿੱਕੀ ਪੁੱਤਰ ਬਲਦੇਵ ਸਿੰਘ ਵਾਸੀ ਚੁੱਗ ਥਾਣਾ ਮਹਿਤਾ ਅੰਮ੍ਰਿਤਸਰ ਜੋ ਕਿ ਦਰਮਨ ਕਾਲੋਂ ਦੇ ਕਹਿਣ 'ਤੇ ਮੰਗੀ ਫਿਰੌਤੀ ਦੀ ਰਕਮ ਲੈਣ ਵਾਸਤੇ ਆਇਆ ਸੀ। ਉਸ ਨੂੰ ਪੁਲਿਸ ਵੱਲੋਂ ਮੁਸਤੈਦੀ ਅਤੇ ਹੁਸ਼ਿਆਰੀ ਨਾਲ ਬੜੀ ਮਿਹਨਤ ਨਾਲ ਟਾਂਡਾ ਰੋਡ ਹਰਗੋਬਿੰਦਪੁਰ ਨਹਿਰ ਲਾਗੇ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਸ ਪਾਸੋਂ ਇੱਕ ਮੋਟਰਸਾਈਕਲ, ਪਿਸਟਲ ਅਤੇ 3 ਰਾਉਂਦ ਜਿੰਦਾ ਬਰਾਮਦ ਕੀਤੇ ਗਏ। ਪੁਲਿਸ ਮੁਖੀ ਨੇ ਦੱਸਿਆ ਕਿ ਰਾਜਨ ਨੂੰ ਉਹਨਾਂ ਕੋਲੋਂ ਸਹੀ ਸਲਾਮਤ ਬਚਾ ਲਿਆ ਗਿਆ ਹੈ ਅਤੇ ਘਰਦਿਆਂ ਦੇ ਹਵਾਲੇ ਕਰ ਦਿੱਤਾ ਗਿਆ ਹੈ। ਜਦੋਂ ਜਸਪਾਲ ਸਿੰਘ ਜਿਹੜੇ ਕਿ ਆੜਤ ਦਾ ਕੰਮ ਕਰਦੇ ਹੈ ਮਾਊਂਟ ਐਵਨਿਊ ਮਾਡਲ ਟਾਊਨ ਏਰੀਆ 'ਚ ਰਹਿਣ ਵਾਲੇ ਹੈ, ਉਹਨਾਂ ਦਾ ਰਾਜਨ 21 ਸਾਲ ਦਾ ਬੇਟਾ ਜਿਹੜਾ ਆਪਣੇ ਕੰਮ 'ਤੇ ਜਾ ਰਿਹਾ ਸੀ ਆੜਤ ਦੀ ਦੁਕਾਨ 'ਤੇ ਆਪਣੀ ਗੱਡੀ 'ਚ ਬਹਿ ਕੇ ਸਵਿਫਟ ਡਿਜ਼ਾਇਰ, ਉਹਨੂੰ ਇੱਕ ਗੱਡੀ ਵਰਨਾ ਦੀ ਲੇਟੈਸਟ ਗੱਡੀ ਜਿਹਦੇ 'ਚ 3-4 ਨੌਜਵਾਨ ਵਿਅਕਤੀ ਬੈਠੇ ਸੀ, ਉਹਨਾਂ ਨੇ ਉਹਨੂੰ ਫੋਲੋ ਕਰਕੇ ਅੱਗੇ ਜਿੱਦਾਂ ਹੀ ਉਹਨੇ ਗੱਡੀ ਆਪਣੀ ਰੋਕੀ ਉਹਨੂੰ ਪੈਰਲਲ ਲਾ ਕੇ ਧੱਕੇ ਨਾਲ ਲਗਵਾ ਕਰਕੇ ਲੈ ਗਏ ਅਤੇ ਉਹਦੀ ਗੱਡੀ ਵੀ ਉਹਨਾਂ ਦਾ ਵਨ ਆਫ ਦਾ ਮੈਂਬਰਸ ਉਹਦੀ ਸਵਿਫਟ ਡਿਜ਼ਾਇਰ ਵੀ ਨਾਲ ਹੀ ਲੈ ਗਿਆ ਅਤੇ ਇਸ ਬਿਹਾਫ 'ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਉਹਦਾ ਫਾਦਰ ਹੈ ਜਸਪਾਲ ਉਹਨੂੰ 50 ਲੱਖ ਤੋਂ ਲੈ ਕੇ ਕਰੋੜ ਦੇ ਲੈਵਲ ਤੱਕ ਫਿਰੌਤੀ ਦੀ ਕਾਲਸ ਆਉਣੀ ਸ਼ੁਰੂ ਹੋ ਗਈ ਅਤੇ ਇਸ ਬੇਸ 'ਤੇ ਅਸੀਂ 364A IPC ਦਾ FIR ਮਾਡਲ ਟਾਊਨ ਥਾਣੇ 'ਚ ਲੌਂਚ ਕੀਤਾ ਅਤੇ ਆਪਣੀ ਤਫਤੀਸ਼ ਸ਼ੁਰੂ ਕੀਤੀ। ਬਿਕੋਜ਼ ਇਹ ਬਹੁਤ ਹੀ ਸੈਂਸੇਸ਼ਨਲ ਕ੍ਰਾਈਮ ਹੈ ਕਿ ਕਿਸੇ ਯੰਗ ਲੜਕੇ ਨੂੰ ਧੱਕੇ ਨਾਲ ਅਗਵਾ ਕਰਕੇ ਰੈਂਸਮ ਦੀ ਕਾਲਸ ਆ ਰਹੀ ਹੈ ਬਾਰ ਬਾਰ, ਇਸ ਕਰਕੇ ਸਾਨੂੰ ਇਹਦੀ ਸੀਰੀਅਸਨੈਸ ਪਤਾ ਸੀ। ਇਸੇ ਲਈ ਅਸੀਂ ਆਪਣੇ ਪੂਰੇ ਪੰਜਾਬ ਪੁਲਿਸ ਨੂੰ ਇਮੀਡੀਏਟਲੀ ਅਲਰਟ ਕਰ ਦਿੱਤਾ ਅਤੇ ਓਵਰਆਲ ਵੀ ਇਹਦੀ ਨਾਕਾਬੰਦੀ ਸ਼ੁਰੂ ਹੋ ਗਈ ਸੀ ਅਤੇ ਲੋਕਲ ਲੈਵਲ 'ਤੇ ਮੈਂ ਆਪਣੇ ਸਾਰੇ ਹੀ ਆਫਿਸਰਸ ਨੂੰ ਇਸ ਕੰਮ 'ਚ ਸੁਪਰਵਿਜ਼ਨ ਦਿੱਤੀ। SPD ਰਵਿੰਦਰ ਸੰਧੂ, SP PBI ਮਨਦੀਪ ਸਿੰਘ, ASP ਗੜਸ਼ੰਕਰ, ਤੁਸ਼ਾਰ ਗੁਪਤਾ, DSP ਸਿਟੀ ਪਰਵੇਸ਼ ਚੋਪੜਾ, DSP ਹੈੱਡਕੁਆਰਟਰ ਗੁਰਪ੍ਰੀਤ ਗਿੱਲ ਐਂਡ DSP NDPS ਪ੍ਰੇਮ ਐਂਡ DSP ਆਰ ਗੁਰਪ੍ਰੀਤ, ਅਤੇ ਸਾਰੇ ਹੀ ਇਸ ਕੰਮ 'ਚ ਲੱਗੇ ਐਂਡ ਜਿਹੜੇ SHO ਮਾਡਲ ਟਾਊਨ ਹੈ ਕਰਨੈਲ ਸਿੰਘ, ਇੰਚਾਰਜ CIA ਸ਼ਿਵ, ਇਹ ਸਾਰਿਆਂ ਦੀ ਵੱਖਰੀ ਵੱਖਰੀ ਟੀਮ ਸੀ SHO ਮੀਟਿਆਂ ਦਾ। ਇਵੈਂਚੁਅਲੀ ਅਸੀਂ ਜਿਹੜਾ ਐਨਾਲਿਸਿਸ ਕਰਦੇ ਗਏ ਉਸ ਤੋਂ ਬਾਅਦ ਸਾਨੂੰ ਸਕਸੈਸ ਮਿਲੀ ਲੇਟ ਈਵਨਿੰਗ, ਜਦੋਂ ਇੱਕ ਵਰਿੰਦਰਪਾਲ ਸਿੰਘ ਔਰ ਵਿੱਕੀ ਜਿਹੜਾ ਖਿਲਚੀਆਂ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਉਹ ਸਾਡੇ ਕਾਬੂ ਆਇਆ। ਉਹ ਦਰਮਨ ਕਾਲੋ ਨਾਂ ਦਾ ਵਿਅਕਤੀ ਜਿਹੜਾ ਇਸ ਟਾਈਮ USA ਬੈਠਾ ਹੋਇਆ ਉਹਦੀ ਫਿਰੌਤੀ ਦੀ ਡਿਮਾਂਡ ਨੂੰ ਐਗਜੀਕਿਊਟ ਕਰਨ ਲਈ ਆਇਆ ਸੀਗਾ, ਜਿਹਨੂੰ ਅਸੀਂ ਟਾਂਡਾ ਰੋਡ ਸ਼੍ਰੀ ਹਰਗੋਬਿੰਦ ਨਹਿਰ ਲਾਗੇ ਨੈਬ ਕੀਤਾ ਅਤੇ ਉਹਦੇ ਕੋਲੋਂ ਸਾਨੂੰ ਇੱਕ ਮੋਟਰਸਾਈਕਲ, ਇੱਕ 32 ਰਿਵੋਲਵਰ ਔਰ 3 ਲਾਈਵ ਰਾਊਂਡਸ ਵੀ ਬਰਾਮਦ ਹੋਏ ਆ ਅਤੇ ਅੱਗੇ ਸਾਨੂੰ ਪੁੱਛਗਿੱਛ 'ਚ ਪਤਾ ਲੱਗਿਆ ਕਿ ਇਹ ਦਰਮਨ ਕਾਲੋਂ ਅਤੇ ਇੱਕ ਸਤਿੰਦਰਪਾਲ ਸਿੰਘ ਤੱਗੜ ਜੋ ਕਿ ਮਲੇਸ਼ੀਆ 'ਚ ਬੈਠਾ ਹੈ ਉਹੀ ਜ਼ਿਆਦਾ ਇਹਨਾਂ ਨੂੰ ਸਾਰੀ ਵੱਖ ਵੱਖ ਵਟਸਐਪ ਕਾਲਸ, ਇੰਟਰਨੈਸ਼ਨਲ ਕਾਲਸ ਤੋਂ ਇਹਦੇ ਫਾਦਰ ਨੂੰ ਫਿਰੌਤੀ ਮੰਗ ਰਿਹਾ ਸੀ ਅਤੇ ਪ੍ਰੈਸ਼ਰ ਕ੍ਰੀਏਟ ਕਰ ਰਿਹਾ ਸੀ। ਬਟ ਡਿਊ ਟੂ ਆਰ ਗੁੱਡ ਪੁਲਿਸ ਵਰਕਿੰਗ ਅਸੀਂ ਇਸ ਲੜਕੇ ਨੂੰ ਅਰੈਸਟ ਕੀਤਾ ਅਤੇ ਜਿੰਨੇ ਵੀ ਆਪਣੇ ਪੁਲਿਸ ਦੇ ਟ੍ਰਿਕਸ ਯੂਜ਼ ਕਰਕੇ ਇੰਨਾ ਪ੍ਰੈਸ਼ਰ ਕ੍ਰੀਏਟ ਕੀਤਾ ਕਿ ਫਾਈਨਲੀ ਜਿਹੜਾ ਇਹ ਕਿਡਨੈਪ ਲੜਕਾ ਸੀ ਰਾਜਨ, ਇਹਨਾਂ ਨੂੰ ਜਿਹੜੇ ਅਕਿਊਜ਼ਡ ਹੈ ਅਰਾਊਂਡ ਸਵੇਰੇ 3 ਵਜੇ ਦੇ ਕਰੀਬ ਖਿਲਚੀਆ ਅੰਮ੍ਰਿਤਸਰ ਵਿੱਚ ਛੱਡ ਗਏ ਸੀ ਅਤੇ ਉਸ ਤੋਂ ਬਾਅਦ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸਾਡੀ ਟੀਮ ਹੈਡਡ ਬਾਈ SPD ਔਰ ASP ਤੁਸ਼ਾਰ ਐਂਡ DSP ਐਚ ਇਹਨੂੰ ਸੇਫਲੀ ਉੱਥੋਂ ਲੈ ਕੇ ਆਏ ਅੰਮ੍ਰਿਤਸਰ ਰੂਰਲ ਤੋਂ ਅਤੇ ਅਰਾਊਂਡ 4 ਵਜੇ ਦੇ ਕਰੀਬ ਅਸੀਂ ਇਹਨੂੰ ਆਪਣੀ ਫੈਮਿਲੀ ਨੂੰ ਹੈਂਡਓਵਰ ਕਰ ਦਿੱਤਾ ਸੀ। ਮਤਲਬ ਵੀ ਸਾਰਾ ਜਿਹੜਾ ਕ੍ਰਾਈਮ ਤੋਂ ਲੈ ਕੇ ਉਹਦਾ ਸੇਫ ਰੈਸਕਿਊਅਲ ਵਿਦਆਊਟ ਐਨੀ ਰੈਂਸਮ ਮਨੀ 22 ਘੰਟੇ ਦੇ ਅੰਦਰ ਅੰਦਰ ਹੋ ਗਿਆ, ਜੋ ਇੱਕ ਬਹੁਤ ਅੱਛੀ ਸਾਡੀ ਆਈ ਵੁੱਡ ਸੇ ਕਿ ਸਾਡੀ ਟੀਮ ਵਰਕ ਦਾ ਮਿਹਨਤ ਦਾ ਨਤੀਜਾ ਹੈ ਕਿ ਇਹ ਲੜਕਾ ਸੇਫ ਆਪਣੇ ਪੇਰੈਂਟਸ ਕੋਲ ਆ ਗਿਆ ਔਰ ਉਹਨਾਂ ਦਾ ਜੋ ਰੈਂਸਮ ਕਾਲਸ ਹੋ ਰਹੀ ਸੀ ਉਹ ਵੀ ਨਹੀਂ ਦੇਣਾ ਪਿਆ। ਮੈਡਮ, ਜਿਹੜੇ ਮਲੇਸ਼ੀਆ ਤੋਂ ਜਿਹੜੇ ਅਕਿਊਜ਼ ਸਾਹਮਣੇ ਆਏ ਆ, ਕਿਆ ਉਹਨਾਂ ਨੂੰ ਵੀ ਪੰਜਾਬ ਪੁਲਿਸ ਅਰੈਸਟ ਕਰਨ ਲਈ ਕੋਈ? ਡੈਫੀਨੇਟਲੀ ਜੀ, ਇਹ ਜਿਹੜਾ ਮਲੇਸ਼ੀਆ ਦਾ ਹੈ ਔਰ ਜਿਹੜਾ US ਬੈਠਾ ਹੈ ਇਹ ਦੋਨੋਂ ਇਸ ਸਾਰੇ ਕ੍ਰਾਈਮ 'ਚ ਮਾਸਟਰ ਮਾਈਂਡ ਹੀ ਲੱਗ ਰਹੇ ਸਾਨੂੰ। ਤਾਂ
ड्यू प्रोसीजर फॉलो करके असीं उन्हां नूं अरेस्ट करांगे। फिलहाल जी साडा एक तां अरेस्ट हो गया है, दो सानूं US और मलेशिया बैठे फिगर आउट हो गए, तो जिहड़ी CCTV फुटेज है उहदे च भी 3-4 नज़र आ रहे, तो ये सारे जिदा जिदा साडी इन्वेस्टिगेशन वधेगी विल गैट टू नो किन्ने बंदे जिहड़ा जी वरना तो नहीं रिकवर हुई है, पर जिहड़ी मुंडे की अपनी गड्डी है वह सानू विदिन 2-3 आवर्स सोनालिका के लागे मिल गई। वैलिड क्वेश्चन है जी, ये तो असं अपनी तफ्तीश से देखना ही है कि लोकल लेवल से की किसी की इनवॉल्वमेंट है। बाकी अजकल जो टेक्नोलॉजी साडे लिए भी है, क्रिमिनल्स भी उन्नी ही यूज करते हैं, तो दे कैन भी ये कोई नवी गल नहीं है कि कोई दूर बैठा ही इनू मास्टर मतलब मैनिपुलेट कर सकता है। सर हुणे आपां बच्चे दे फादर नाल गल कीती, उहनां वल्लों वी कहणा है वी आपां इस हादसे तों बाद बहुत हो गए हैं, मंडी का माहौल बहुत खराब हो गया है, व्यापारी अज दा व्यापारी जिहड़ा आपणे आप नूं अनसेफ मिलदा है। इनिशियली तो मैं यही कहांगी क्योंकि असं इस लड़के नूं इन्नी जल्दी सेफली वापस लैके आए हैं, तो एक थोड़ा पॉजिटिव साढ़े तो कॉन्फिडेंस होना चाहिए सिटीजनस नूं कि पुलिस ने इस हादसे नूं मतलब पॉजिटिव एंड ही कंक्लूड होया, तो असं अपनी बाकी भी सारी टेक्निक्स वधा के सेफ्टी का कॉन्फिडेंस दवावांगे। सर प्राइम खत्म हो गया, प्राइम सीगा बच्चे नूं सेफली लैणा, एक अक्यूज भी फड़ हो गया, की हुण इहदे ते अगे भी काम कीता जाऊगा? डेफिनेटली जी, ये तो साडा फर्स्ट अक्यूज है क्योंकि असी फर्स्ट अक्यूज जिहड़ा फड़िया गया है, ये जिहड़े मास्टरमाइंड है वो हले भी नहीं फड़े गए, असी इहदा रिमांड लैके अगे सारा अपना जिहड़ा भी प्रोसीजर उहनूं फॉलो करांगे। वी आर नॉट सेइंग कि साडा ये खत्म हो गया केस, बट एक इस तरह का डिवेलपमेंट पब्लिक नूं तुहाडे थ्रू ही असी दस सकते हैं, इस करके दस अपनी पुलिस की। मैं पहला भी किया ट्रेड क्राफ्ट होंगे, मैं इस टाइम इधर रिवील नहीं करांगी, लड़का है मतलब यंग लड़का है, उन्होंने जो भी दसना है उन्हें दस दिता है, बट ये साड़ी अपनी पुलिस वर्किंग होंगी है। मैं दसना होशियारपुर के बद रहा क्राइम, मैं आए दिन अभी देख रहे हैं कि चोरियां चकारियां हो रही हैं, मेरे प्यो ने कभी किसी का माड़ा नहीं किया, सब चंगा जिन्ना हो सके उन्ना किया। अधिकारियां कुछ भी कहना होंगे, तू कुड़ी का रेप किया पाया है, असं तेन चक लेना, बस अभी तेन चक के लै गए हैं, हूँ हूँ तेन जाना पैना, मेरे अभी तेरे डैडी ने भी फड़ लिया है, बस हूँ थाने चलो साढ़े ना, बस उतना पुछ पेश होनी है, तो बाकी जो नतीजे निकलो बाद ही गल है। फिर उन्होंने मैंने इस बहाने अंदर मैं क्या मैं नहीं जाना, मैं कुछ किया ही नहीं, मैं क्या जाना, ठीक है। फिर बाद चो मैं क्या मैं तो गलत है ही नहीं, फिर बाद चो मैं क्या धक्का मार ही, चलो बैठ भी गया, मैं हूँ मैं सोचा मैं तो कुछ गलत है नहीं, बट जो फिर लगे फिर पता लगा कि केस ही दूसरा जी। जगह मोरे ग्राउंड जाके बह जा, तेन अपोजिट वाले लै जाएंगे, उत्ते मैं क्या कोई गड्डी गुड्डी वाला आंदा रोक के मैं कम ना कर जावे, मैं करके मैं अपनी सेफ्टी पहला है, मैं क्या होर पास ध्यान दो, थोड़ा जहा अगे गया मैं, वो किस्मत ही चंगे से एक बंदा ही जाकर मिल गया, नहीं तो उस टाइम मैंने लगे 10-11 बजे खेलते सारे, मैं पूरी रात कहना लगू गई, मैं जो नहीं लगे पुलिस वाले टाइम नाम की राजन, बाकी पुलिस वाले ने बहुत वधिया काम किया, इन्नी जल्दी नहीं तो क्या पूरे हाई अलर्ट से करता से सारा कुछ, वो भी डरे भी सीखता मैंने लगता।